हाँ जी सत श्रीकाल जी सारे वधिया फार्म यूट्यूब चैनल से तुहाडा स्वागत है जी। किसान वीर अज दी जिहड़ी आपां वीडियो बना रहे हैं पिंड चाटी पिंड नहर अमृतसर शहर के लगभग जिहड़ी अज दी आपां वीडियो बना रहे शहर के जिहड़ा एरिया वाला आ जांदा नहर के उत्ते जिहड़ा नवा पुल चाटी पिंड वाला पुल बनया है तो उस पुल के लागे जिहड़ा वीर जी दा घर आ सुख संद दा घर जिहड़ी अज दी आपां वीडियो बना रहे हैं। तो अज दी वीडियो दे विच तुहानूं चार मज्जां विखाउणियां ते इक तुहानूं हौले भाले इक जर्सी गां तुहानूं विखाउणी है। आओ हुण वीर जी उन्हां नाल गलबात करदे हां ते पुछदे हां सारी डिटेल। ते अज दी वीडियो दे विच हर तरह की मज वीर जी होनी कहिंदे कि आपां विखाउणी आ जिस तरह की वीर दी किसे वीर दी भी डिमांड होगी तो वह जिहड़ी डिमांड अज सारी इको वीडियो च पूरी करनी है। उच्चे मुल वाली भी मज तुहानूं विखाउणी चंगी सोहनी भारी मज भी विखाउणी है तो सस्ते रेट वाली जिहड़ी घट मुल वाली मज भी जिहड़ी वीर जी उन्होंने अज अपने विखाउणी है। वेखदे हुण कि मज उच्चे मुल वाली है कि छोटे मुल वाली है तो वीडियो नूं पूरी जरूर वेख्यो ते उह गलबात वीर जी उन्होंने करते हैं। तो वीडियो में शुरू करन तो पहले जिहड़े वीरां ने चैनल नूं हाले तक सबसक्राइब नहीं किया चैनल सबसक्राइब जरूर कर देन वीडियो नूं लाइक तो शेयर जरूर कर देन। हाँ जी वीर जी सत श्रीकाल जी। सत श्रीकाल जी होर सुनाओ की हाल चाल जी। वधिया वधिया आप जी वधिया। ते परसों वाला वेख गया फिर माल? हाँ जी हाँ जी माल वेख गया जी सारा वेख गया। माल तो बाद अपनियां मज्जां आईयां तीन चार। हाँ जी हाँ जी वो वीडियो एक पाई दे तीन चार मज्जां उवें वेख गईयां। हां तुसीं उदन फोन भी कीता सी बाद चो कि चार मज्जां होर लियांदियां वा। हाँ जी तो उवें वेख गईयां इह मज्जां अपने कोल राती आईयां। हाँ जी हाँ जी इह ताजियां इक्को मैं अपने कोल 20 दिन तो वी ओह 20 दिन आपां महीने दी गिण के देनी आ जी। अच्छा अच्छा बाद चो किसे दे घर चल जाओ कवे भी इह महीने दी आ। हाँ जी हाँ जी पहला ही महीने दी कह के देनी आ। ठीक है ठीक है। हाँ जी ठीक है नाम एक करी दस दे। हां सुख संधू है जी। एड्रेस भी दस दे। जिला अंबरसर तहसील भी अंबरसर। हाँ जी तरनतार रोड कोट मित सिंह गली नंबर शुरुआत करदे सब तो पहला जिहड़ी पहले नंबर ते जिहड़ी गां खलोती है इहदे तों जिहड़ी शुरुआत करांगे। बाकी थाना आपां देख सकदे आ दूर दूर जिहड़ा इहदा थण लग्गा ते मिलके मेन वी काफी सोहनी लगी है। किन्नवा सूआ सोई फिर जी इह? इह दूजा सूआ सोई आ। हां जी ਜਿਹੜੇ ਘਰ ਵਾਲਿਆਂ ਕੋ ਆਪਾਂ ਘਰ ਚੋਂ ਗਾਂ ਲਈ ਹੈ ਜੀ। ਹਾਂਜੀ ਹਾਂਜੀ ਉਹਦੇ ਆਪਣੇ ਪੁੱਤ ਦੀ ਉਹਨਾਂ ਨੇ ਸੌਂ ਖਾਧੀ ਹੈ ਜੀ। ਅੱਛਾ ਜੀ ਪਹਿਲੇ ਸੂਏ 14 ਕਿਲੋ ਦੁੱਧ ਚੋਇਆ ਸੀ। ਅੱਛਾ ਆਪਾਂ ਨੇ ਐਵੇਂ ਕਹਿ ਦੀ ਆਪਾਂ ਨੇ ਸੌਂ ਖਾ ਕੇ ਦੇਣੀ। ਹਾਂਜੀ ਹਾਂਜੀ ਆਹੋ ਇਸ ਤਰ੍ਹਾਂ ਥੋੜਾ ਆਪਾਂ ਨੇ ਵਪਾਰ ਤੇ ਆਪਣਾ ਪਤਾ ਨਹੀਂ ਕੀ ਨਿਕਲ ਆਪਾਂ ਲਿਆਂਦੀ ਆ ਉਹਨਾਂ ਸੌਂ ਖਾ ਲਈ ਹੈ ਚਲੋ ਜਿੱਦਾਂ ਵੀ ਪਤਾ ਨਹੀਂ ਸੱਚੇ ਪਤਾ ਨਹੀਂ ਝੂਠੀ ਆ। ਹਾਂਜੀ ਤੇ ਜੇ ਹਿਸਾਬ ਨਾਲ ਜੇ ਵੈੜ ਕੋ ਲਈ ਅੱਜ ਤੀਸਰਾ ਦਿਨ ਆ। ਹਾਂਜੀ 10 ਕਿਲੋ ਬੋਲਾ ਜੀ। ਅੱਛਾ 10 ਲੀਟਰ ਬੋਲਾ ਤਿਆਰ ਹੈ। 10 ਲੀਟਰ ਬੋਲਾ ਆ ਵਧੀਆ ਤਿਆਰ ਆ। ਠੀਕ ਹੈ ਮਗਰ ਇਹਦੇ ਵਛਾ ਜੇ। ਅੱਛਾ ਜੀ ਹਾਂਜੀ ਅੱਛਾ ਇਧਰੋਂ ਦਿਖਾ ਦਈਏ। ਠੀਕ ਹੈ ਜੀ ਤੇ ਕਿੰਨਾ ਕੁ ਦੁੱਧ ਚਵਾ ਜੋਗੇ ਵੀਰ ਜੀ? ਆਪਾਂ ਜੇ ਕਹਿੰਦੇ ਜਿੱਦਾਂ ਉਹ ਕਹਿੰਦੇ ਵੀ 14 ਕਿਲੋ ਉਹਨਾਂ ਨੇ ਤੇ ਕਿਹਾ ਵਾ ਹਵਾਨਾ ਆਪਾਂ ਇਹਨੇ 12 ਕਿਲੋ ਚਵਾ ਲਈਏਗੀ ਰਮਾਨਾ। ਅੱਛਾ 12 ਲੀਟਰ ਤੁਸੀਂ ਕਹਿੰਦੇ 12 ਲੀਟਰ ਚਵਾ ਲਈਏਗੀ ਆਪਾਂ ਨੇ 14 15 ਕਹਿਣਾ। ਠੀਕ ਹੈ ਜੀ ਬਾਕੀ ਮਿਲਕ ਵੈਨ ਬਹੁਤ ਵਧੀਆ ਹੈ। ਮਿਲਕ ਵੈਨ ਚੰਗੀ ਹਵਾਨਾ ਗਾਣਾ ਵੀ ਸੋਹਣਾ ਹੈ। ਇਹ ਦੁਪਹਿਰ ਨਾਲ ਜੋ ਵਛੇ ਦੇ ਦੁਪਹਿਰ ਦਾ ਟਾਈਮ ਹੈ ਜਿਹੜੇ ਕਹਿੰਦੇ ਵਾਵਾ ਦੇਣੋਗੇ ਨਾੜੂ ਨਾਲ ਵਛੇ ਦੇ। ਹਾਂਜੀ ਆ ਦੇਖ ਸਕਦੇ ਨਾੜੂ ਨਾਲ ਹੀ ਆ। ਹਾਂਜੀ ਇੱਕ ਵਾਰੀ ਤੁਹਾਨੂੰ ਲੱਗੇ ਤਾਂ ਇੱਕ ਵਾਰੀ ਹਵਾਨਾ ਤੁਹਾਨੂੰ ਫਿਰ ਤੋਂ ਦਿਖਾ ਦਈਏ। ਬਾਕੀ ਹਲੇ ਦੁਪਹਿਰ ਦੇ ਟਾਈਮ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਸ਼ਾਮ ਤੱਕ ਰਹਿਵਾਨਾ ਜਿਹੜਾ ਪੂਰਾ ਭਰੂਗੀ। ਟਾਈਮ ਇੱਕ ਵਾਰੀ ਵੀਰ ਜੀ ਆਪਾਂ ਦਿਖਾ ਦਈ ਮੋਬਾਈਲ ਦਿਓ ਤੇ ਰੇਟ ਵੀ ਜਿਹੜੇ ਦਾ ਆਪਾਂ ਵੀਰ ਤੋਂ ਪੁੱਛੀਏ ਤੇ ਫਿਰ ਜਿਹੜੀਆਂ ਮੱਝਾਂ ਤੁਹਾਨੂੰ ਵਿਖਾਉਂਦੇ ਆ। 1:13 ਜਿਹੜੇ ਹੋਏ ਆ ਉਸ ਹਿਸਾਬ ਨਾਲ ਕੋਈ ਵੀ ਵੀਰ ਹਵਾਨਿਆਂ ਦੇ ਅੰਦਾਜ਼ੇ ਲਾਵੇ ਆਪਣੇ 5 ਵਜੇ ਦੀ ਚਵਾਈ ਹੈ ਜੀ। ਅੱਛਾ ਜੀ 5 ਵਜੇ ਤੇ ਤੁਹਾਡੇ ਗਾਹਕਾਂ ਦਾ ਵੇ ਜੀਦਾ 5 ਇੱਕੋ ਦਮ ਦੇ ਚੋਈਆਂ ਚਮਤਕਾਰ ਦੇ ਕੋਈ ਵਜਣਾ ਨਹੀਂ। ਹਾਂਜੀ ਹਾਂਜੀ ਕੱਲੇ ਬੰਦੇ ਨੇ ਚੋਣੀਆਂ ਕੋਈ ਅੱਧਾ ਘੰਟਾ ਤੇ ਲੱਗ ਗਿਆ। ਹਾਂਜੀ ਹਾਂਜੀ ਬਾਕੀ ਨਾਲੇ ਫਿਰ ਸਾਡੇ ਵੀ ਚਾਰ 4:45 ਥਾਂ ਤੋਂ ਹੋ ਗਏ ਲੱਗੀ ਦਾ ਚਵਾਈ ਤੇ 5:30 ਹੋ ਜਾਂਦੇ ਚੋਂਦੇ ਜਾਂਦੇ ਆ। ਠੀਕ ਹੈ ਤੇ ਮੁੱਲ ਫਿਰ ਦੱਸੀਏ ਇਹਦਾ ਜਾਇਜ਼ ਜਾਈ ਮੁੱਲ ਤੇ ਜਿੱਦਾਂ ਮਰਜ਼ੀ ਭਾਵੇਂ 35-36 ਜੋ ਮਰਜ਼ੀ ਕਰੀ ਜਾਈਏ। ਹਾਂਜੀ 27,000 ਦੀ ਦਵਾਂਗੇ। ਅੱਛਾ 27,000 ਦੀ ਉਹ ਚੋਂ ਛੋਟ ਕਰਾਂਗੇ ਜੀ ਉਹ ਚੋਂ ਵੀ ਛੋਟ ਹੋ ਜਾਊਗੀ ਛੋਟ ਕਰਦਾ ਦੁੱਧ 12-13 ਕਿਲੋ ਇਸ ਟਾਈਮ 10 ਕਿਲੋ ਤਿਆਰ ਹੋਊਗਾ। ਹਾਂਜੀ ਹਾਂਜੀ ਕੋਈ 2-4 ਦਿਨ ਦੇ ਵਿੱਚ ਜਿਵੇਂ ਭਾਵੇਂ 12 ਕਿਲੋ ਹੀ ਕਰ ਜੇ। ਹਾਂਜੀ ਹਾਂਜੀ ਤੇ 27,000 ਚੋਂ ਛੋਟ 1,000 ਕਰ ਦਾਂਗੇ। ਠੀਕ ਅੱਛਾ 27,000 ਛੋਟ ਕਰ ਦੋਗੇ 26 ਦੀ ਉਹ ਚੋਂ ਵੀ ਜੇ ਕੋਈ ਕਹੂਗਾ ਨਾ ਆਏ ਗਿਆਂ ਦਾ ਮਾਨਤਾ ਨਹੀਂ। ਅੱਛਾ ਠੀਕ ਹੈ ਜੀ ਠੀਕ ਹੈ ਹਾਂ ਦੇਖ ਸਕਦੇ 26 ਚੋਂ ਵੀ ਮਾਨਤਾ ਨੇ ਵੀਰ ਜੀ ਗਿੰਦ ਕਰਾਂਗੇ। ਆ ਹੁਣ ਮੱਝ ਜਿਹੜੀ ਇੱਕ ਤੁਹਾਨੂੰ ਵਿਖਾਉਣੀ ਹੈ ਹਵਾਨਾ ਇਹ 10 ਕਿਲੋ ਜੇ। ਹਾਂਜੀ 11 ਕਿਲੋ ਜੇ ਅੱਛਾ ਜੀ ਲੋਕਾਂ ਨੇ ਕੋਈ ਐਵੇਂ ਕਹਦੇ ਕੋਈ ਬਾਜ਼ਾਰ ਚ ਨਹੀਂ ਹਜੇ ਮਾਜੇ। ਹਾਂਜੀ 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 ਠੀਕ ਹੈ ਜੀ ਮਹੀਨੇ ਦੀ ਸੂਈ ਜੋ ਕੱਟੀ ਜੋ ਇਹਦੇ ਮਗਰ। ਅੱਛਾ ਕੱਟੀ ਆ ਕੱਟੀ ਵੀ ਜਿਹੜੇ ਮਗਰ ਪਲੀ ਪਲੋਸੀ ਜੀ ਸੂਈ ਦੂਜਾ ਸੂਆ ਮੱਝ ਜੋ। ਹਾਂਜੀ ਦੂਜਾ ਸੂਆ ਮੱਝ ਆ ਮਹੀਨੇ ਦੀ ਸੂਈ ਆ ਇਹਦੇ ਕੋ ਦੁੱਧ ਹੋ ਜੇ 10 ਕਿਲੋ ਦੁੱਧ ਹੋ ਜੇ 11 ਕਿਲੋ। ਹਾਂਜੀ ਤੇ ਕੀਮਤ ਭਾਵੇਂ ਇਹਦੀ 65 ਕਰੀਏ। ਹਾਂਜੀ
54,000 ਦੀ ਦਵਾਂਗੇ ਅੱਛਾ 54,000 ਦੀ ਮਾਨਤਾ ਨਾ ਹੋ ਜੋ ਉੱਚੋਂ ਵੀ ਛੋਟ ਕਰਾਂਗੇ ਉੱਚੋਂ ਵੀ ਛੋਟ ਹੋ ਜੂ 2000 ਹੀ ਕਰ ਦਾਂਗੇ ਅੱਛਾ 2000 ਹੀ ਜਿਹੜੀ ਛੋਟ ਵੀਰ ਜੀ ਨੇ ਕਹਿੰਦੇ 52,000 ਦੀ ਵੀਰ ਜੀ ਨੇ ਕਹਿੰਦੇ ਕਿ ਦੇ ਦੇਵਾਂਗੇ ਦੁੱਧ ਇਸ ਟਾਈਮ 10 ਤੋਂ 11 ਲੀਟਰ ਜਿਹੜਾ ਇਹਦੇ ਕੋਲ ਤਿਆਰ ਹੈ ਬਾਕੀ ਹਵਾਨਾ ਸੋਹਣਾ ਹੈ ਜਿਸ ਤਰ੍ਹਾਂ ਕਿ ਟਾਈਮ ਤੁਹਾਨੂੰ ਹੁਣੇ ਵਿਖਾਇਆ ਸ਼ਾਮ ਤੱਕ ਹਵਾਨੇ ਜਿਹੜੇ ਹੋਰ ਸੋਹਣੇ ਤਿਆਰ ਕਰੂਗੀ ਮਗਰ ਵੀ ਇਹਦੇ ਕੱਟੀ ਆ ਗਈ ਜੀ ਮਗਰ ਵੀ ਇਹਦੇ ਕੱਟੀ ਹੈ ਖਾਣ ਵੀ ਜਿਹੜਾ ਚੰਗਾ ਦੂਰ ਦੂਰ ਲੱਗਾ ਰੇਟ ਦੇ ਹਿਸਾਬ ਨਾਲ ਵੇਖੀਏ ਤੇ ਸੋਹਣੀ ਮੱਝ ਆ ਬਾਕੀ ਥਾਣ ਥੋਣ ਵੀਰ ਜੀ ਬਰੋਬਰ ਆ ਜੀ ਪੂਰੇ ਐ ਕੋਈ ਧਾਰ ਦਾ ਨਾ ਫਰਕ ਹੋਊਗਾ ਜੀ ਹਾਂ ਦੇਖ ਸਕਦੇ ਮਿਲ ਕੇ ਮੈਨੇ ਕਰੀ ਤੁਹਾਨੂੰ ਦਿਖਾ ਦਈਏ ਤੇ ਅਗਲੇ ਥਾਣ ਵੀ ਦੂਰ ਜਿੰਨੇ ਤਸੱਲੀ ਕਰ ਲਈ ਕਿਸੇ ਦੇ ਘਰ ਚੜ ਗਈ ਆ ਹਾਂਜੀ ਹਾਂਜੀ ਤੇ 2 ਦਿਨ ਰੱਖ ਲਈ 3 ਦਿਨ ਰੱਖ ਲਈ ਆ ਹਾਂਜੀ ਚੌਥੇ ਦਿਨ ਬਾਅਦ ਕਹਿੰਦੇ ਵੀ ਸਾਡੇ ਪਸੰਦ ਨਹੀਂ ਆ ਹਾਂਜੀ ਹਾਂਜੀ ਇਹ ਆਪਾਂ ਸਿਆਣਿਆਂ ਦੀ ਕਹਾਵਤ ਹੈ ਉਹ ਚਲੋ ਤਕਰੀਬਨ ਲੋਕ ਸੱਚਾਈ ਉਹ ਕਹਾਵਤ ਹੀ ਕਰ ਦਿੰਦੇ ਆ ਹਾਂਜੀ ਮੈਂ ਤੇਰੇ ਵਸਣਾ ਤੇਰੀ ਖਾਂਦੇ ਦੀ ਦਾੜੀ ਹਿਲਦੀ ਆ ਹਾਂਜੀ ਹਾਂਜੀ ਉਹ ਬਹਾਨਾ ਕੋਈ ਨਹੀਂ ਦਾੜੀ ਜਿਹੜੀ ਉਹਦੇ ਹਿਲਣੀ ਜੋ ਬੋਲਣਾ ਵਾ ਹਾਂਜੀ ਹਾਂਜੀ ਤੇ ਇਹ ਕੰਮ ਨਾ ਕਰਿਆ ਕਰੋ ਪਹਿਲਾਂ ਜਿੰਨੂੰ ਵਿਖਾਉਣੀ ਉਹ ਬੰਦੇ ਉਸੇ ਨੂੰ ਵਿਖਾ ਲਿਆ ਕਰੋ ਵੀ ਅਸੀਂ ਡੰਗਰ ਲੈਣ ਲੱਗੇ ਆ ਅੱਛਾ ਜੀ ਆਪਾਂ ਕੋਈ ਲਾਮਾ ਨਹੀਂ ਲੈਣਾ ਵਾਪਸ ਨਹੀਂ ਜਾਉਂਦੀਆਂ ਇਹ ਠੀਕ ਆ ਠੀਕ ਹੈ ਹਾਂ ਵਾਪਸ ਨਹੀਂ ਹੁੰਦੀ ਆਪਣੀ ਤਸੱਲੀ ਕਰਕੇ ਖੜੇ ਆ ਨਾ ਕੋਈ ਤਸੱਲੀ ਕਰਕੇ ਖੜੇ ਕੋਈ ਹਾਂਜੀ ਬਾਕੀ ਤੂੰ ਹੀ ਕਿਹੜਾ ਕਿ ਕਿਸੇ ਨੂੰ ਧੱਕੇ ਨਾ ਦੇ ਦੇਣੀ ਆ ਬਸ ਇੱਥੇ ਜਦੋਂ ਵੀਡੀਓ ਪੈ ਗਈ ਵੇਖ ਕੇ ਖੜਨੀ ਸਾਰਿਆਂ ਨੇ ਹਾਂਜੀ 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 ਇਹਨੂੰ ਸੂਈ ਨੂੰ ਦੂਸਰਾ ਦੇਣ ਜੇ ਠੀਕ ਹੈ ਜੀ ਆ ਦੇ ਇਹਦੇ ਮਗਰ ਕੱਟੀ ਜੇ ਹਾਂਜੀ ਇਹ ਵੀ ਕੱਟੀ ਆ ਗਈ ਹਾਂਜੀ ਤੇ ਦੂਜਾ ਸੂਆ ਸੂਈ ਜੇ ਝੋਟੀ ਥਾਣੇ ਕਰੀ ਤਾਂ ਇਹਦੇ ਦਿਖਾ ਦੇ ਥਾਣੇ ਦਾ ਵੀ ਜਿਹੜਾ ਦੂਰ ਦੂਰ ਲੱਗਾ ਦੂਸਰਾ ਸੂਆ ਸੂਈ ਝੋਟੀ ਆ ਦੇ ਸਾਡੇ ਹਵਾਨਾ ਇਹਦਾ ਵੀ ਸੋਨਾ 8 ਕਿਲੋ ਬੋਲਾ ਜੇ 9 ਕਿਲੋ ਸੂਈ ਨੂੰ ਕਿੰਨੇ ਦਿਨ ਹੋਏ ਜੇ ਸੂਈ ਨੂੰ ਅੱਜ ਦੂਸਰਾ ਦਿਨ ਜੇ ਦੂਸਰਾ ਦਿਨ ਤੇ 8 9 ਕਿਲੋ ਬੋਲਾ ਆ ਵਧੀਆ ਠੰਡਾ ਤਿਆਰ ਆ ਅੱਛਾ ਜੀ ਦੁੱਧ ਕਰੂ 13-14 ਕਿਲੋ ਇੰਨਾ ਕਰ ਜੋ ਦੁੱਧ ਹਾਂਜੀ ਦੋਲੀ ਸੂਈ ਇਸ ਟਾਈਮ 6 ਦਾਂ ਦਾ ਮੂੰਹ ਦੀ ਝੋਟੀ ਦਰਦੀ ਆ ਹਾਂਜੀ ਹਾਂਜੀ ਘਰ ਚੋਂ ਨਹੀਂ ਕੱਟੀ ਬਾਕੀ ਕੱਦ ਦੇ ਵੀ ਸੋਹਣੀ ਆ ਹਾਂਜੀ ਹਾਂਜੀ ਮੂੰਹ ਦੀ 6 ਦਾਂ ਦਾ ਕੋਈ ਇੱਥੇ ਆਪੇ ਆਪਣੀ ਅਗੇ ਚੈੱਕ ਕਰਕੇ ਤਸੱਲੀ ਕਰਕੇ ਠੀਕ ਹੈ ਜੀ ਵੀਰ ਜੀ ਨੇ ਕਹਿੰਦੇ ਭਾ ਦੂਸਰਾ ਦੇ ਦੂਸਰਾ ਸੂਆ ਹੈ ਤੇ ਮੂੰਹ ਦੀ ਭਾਵੇਂ ਕੋਈ ਚੈੱਕ ਕਰਕੇ ਲੈ ਜੇ 6 ਦਾਂ ਦੇ ਮਗਰ ਵੀ ਇਹਦੇ ਕੱਟੇ ਹੀ ਆ ਗਏ ਬੱਚਾ ਨਾੜੇ ਤੇ ਹਾਂ ਇਹ ਲੋ ਕੋਈ ਧਾਰ ਨਹੀਂ ਕੋਈ ਕੁਝ ਨਹੀਂ ਇਹਦਾ ਜਿਹੜਾ ਮੁੱਲ ਹੁਣ ਆਪਾਂ ਵੀਰ ਜੀ ਉਹਨਾਂ ਤੋਂ ਪੁੱਛੀਏ ਰੇਟ ਫਿਰ ਵੀਰ ਜੀ ਇਹਦਾ ਦੱਸੀਏ ਜੀ ਇਹਦਾ ਰੇਟ ਤੇ ਭਾਵੇਂ ਹਰਪੀ ਜੀ 75 ਕਰੀਏ ਭਾਵੇਂ ਕਰੀਏ 76 ਹਾਂਜੀ ਹਾਂਜੀ ਹਾਂ ਨਾ ਜਿਹੜੀ ਹੈ ਨਾ ਹਾਂਜੀ 70 ਦੀ ਦਵਾਂਗੇ ਅੱਛਾ ਜੀ 70 ਦੀ ਹਾਂਜੀ ਮਾਨਤਾਨ ਹੋ ਜਾਊਗਾ ਉਹਦੇ ਚ ਉਹ ਤਾਂ ਮਾਨਤਾਨ ਕਰ ਦਾਂਗੇ ਛੋੜ ਕਰਾਂਗੇ ਖੁੱਲੀ ਖੁਸ਼ੀ ਨਾਲ ਖੁੱਲੇ ਛੋੜ ਦੇ 1000 ਕਰ ਦਈਏ ਅਸੀਂ ਕਰ ਦਈਏ 1500 ਅਸੀਂ ਕਰ ਦਈਏ 2000 ਅੱਛਾ ਠੀਕ ਹੈ ਠੀਕ ਹੈ 2000 ਹੀ ਛੱਡ ਦਾਂਗੇ ਤੇ ਦੁੱਧ ਕਿੰਨਾ ਕੁ ਕਰ ਜੂਗੀ ਦੁੱਧ 13 ਕਿਲੋ ਕਰੂਗੀ 13 ਕਿ ਕਿਲੋ ਜਿਹੜਾ ਨਾਰਮਲ ਸੇਵਾ ਦੇ ਕਰਨੇ ਕੱਦ ਆਪਾਂ ਦੇਖ ਸਕਦੇ ਕੱਦ ਸੋਹਣਾ ਜਿਹੜਾ ਇਹਦਾ ਝੋਟੀ ਦਾ ਬਾਕੀ ਆ ਹੁਣ ਜਿਹੜੀ ਇੱਕ ਹੋਰ ਤੁਹਾਨੂੰ ਕਾਫੀ ਕਾਫੀ ਭਾਰੀ ਮੱਝ ਇੱਕ ਤੁਹਾਨੂੰ ਹੋਰ ਦਿਖਾਉਣੀ ਤਾਜੀ ਸੂਈ ਜਿਹੜੀ ਦਿਖਾਉਣੀ ਇਹਨੂੰ ਸੂਈ ਨੂੰ ਅੱਜ ਦੂਸਰਾ ਤੀਸਰਾ ਦਿਨ ਜੋ ਹਾਂਜੀ ਬੱਚਿਆਂ ਨੇ ਨਾੜੂ ਉਹਦਾ ਖਿੱਚਤਾ ਗਿੱਲਾ ਨਾੜੂ ਲਹੂ ਵਗੰਦਿਆ ਨਾੜੂ ਚੋਂ ਠੀਕ ਹੈ ਹਾਂਜੀ ਆ ਹੁਣੇ ਬੀਟਾ ਡੀਨ ਜੀ ਲਾ ਕੇ ਹਟੇ ਆ ਹਾਂਜੀ ਹਾਂਜੀ ਗਿੱਲਾ ਨਾੜੂ ਬੱਚਿਆਂ ਨੇ ਖਿੱਚਤਾ ਅੰਦਰ ਠੀਕ ਹੈ ਠੀਕ ਹੈ ਕੁੜੇ ਵੀ ਨਹੀਂ ਚੁੱਕੇ ਰੇ ਮੈਂ ਨੇ ਹਾਂਜੀ ਹਾਂਜੀ ਇਹਦੇ ਕੋ 11 ਹੋ ਜੇ 12 ਹੋ ਜੇ ਇਸ ਟਾਈਮ ਤਿਆਰ ਹੋਊਗਾ 11 12 ਲੀਟਰ ਬੋਲਾ ਹੀ ਕਿ ਕਿੰਨੇ ਦਿਨ ਹੋਏ ਸੂਈ ਨੂੰ ਅੱਜ ਇਹਨੂੰ ਸੂਈ ਨੂੰ ਤੀਸਰਾ ਦਿਨ ਹੋ ਗਿਆ ਤੀਸਰਾ ਦਿਨ 6 ਚਵਾਈਆਂ ਹੋ ਗਿਆ 7ਵੀਂ ਚਵਾਈ ਸ਼ਾਮ ਨੂੰ ਹੋਣੀ ਹੈ ਅੱਛਾ 7ਵੀਂ ਚਵਾਈ ਹੋਣੀ ਤੇ ਇਹ ਕਿੰਨਾ ਕੁ ਕਰੂਗੀ ਦੁੱਧ ਇਹ ਦੁੱਧ 14 ਕਿਲੋ ਕਰੂਗੀ 14 ਲੀਟਰ ਦਾ 12 ਕਿਲੋ ਇਸ ਟਾਈਮ ਮੈਂ ਕੋਈ 2 ਟਾਈਮ 3 ਟਾਈਮ ਤਸੱਲੀ ਕਰੇ ਆਪਣੀ ਇੱਥੇ ਆ ਕੇ ਠੀਕ ਹੈ ਜੀ ਆ ਦੇਖ ਸਕਦੇ ਕਾਫੀ ਇਹ ਭਾਰੇ ਪੱਲੇ ਵਾਲੀ ਮੱਝ ਜਿਹੜੀ ਇੱਕ ਤੁਹਾਨੂੰ ਦਿਖਾਉਣੀ ਹੈ ਬੋਡੀ weight ਵੀ ਚੰਗਾ ਥੱਲੇ ਹਵਾਨਾ ਵੀ ਚੰਗਾ ਤੇ ਦੁੱਧ ਵੀ ਜਿਹੜਾ ਵੀਰ ਜੀ ਉਹਨੇ ਚੰਗਾ ਦੱਸਦੇ ਇਹਦੇ ਕੋਲ ਤੇ ਮਗਰ ਕੱਟੀ ਵੀ ਇਹਦੀ ਜਿਹੜੀ ਚੰਗੀ ਨੀਲੀ ਰਾਵੀ ਦੀ ਆ ਗਈ ਹੈ ਮਗਰ ਕੱਟਾ ਪਰ ਅੱਛਾ ਮਗਰ ਕੱਟਾ ਹੈ ਨੀਲੀ ਦਾ ਮਗਰ ਕੱਟਾ ਹੋ ਗਿਆ ਸਾਨੂੰ ਦੱਸਣ ਚ ਭਲੇਖਾ ਲੱਗ ਗਿਆ ਥੋੜਾ ਜਿਹਾ ਹਵਾਨਾ ਇਹਦੇ ਕਰੀ ਤੁਹਾਨੂੰ ਫਿਰ ਤੋਂ ਦਿਖਾ ਰਹੀ ਹੈ ਤੇ ਪਿੱਛੇ ਥਾਣਾ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਦੂਰ ਦੂਰ ਜਿਹੜੇ ਇਹਦੇ ਵੀ ਥਾਣੇ ਆ ਮਿਲ ਕੇ ਮੈਨੇ ਵੀ ਆਪਾਂ ਦੇਖ ਸਕਦੇ ਹਾਂ ਹਾਂਜੀ ਵੀਰ ਜੀ ਫਿਰ ਮੁੱਲ ਆਪਾਂ ਇਹਦਾ ਵੀ ਦੱਸੀਏ ਜੀ ਇਹਦਾ ਮੁੱਲ ਹੈ 75,000 ਹਾਂਜੀ ਇਹ 72 ਦੀ ਦੇਣੀ ਆ 72 ਦੀ ਦੇ ਦੇਣੀ ਆ ਦੋ ਛੱਡ ਦਾਂਗੇ 70 ਪੂਰੇ ਦੀ ਅੱਛਾ 70 ਦੀ ਪੂਰੇ ਦੇ ਦੇਣੀ ਉਹ ਤਾਂ ਖੁਸ਼ੀ ਨਾਲ ਛੋੜ ਕਰਾਂਗੇ ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ ਵੀ ਦੁੱਧ 14 ਕਿਲੋ ਅੱਛਾ 14 ਮੈਂ 11 12 ਕਿਲੋ ਤਿਆਰ ਆ ਹਾਂਜੀ ਕਿਲੋ 2 ਕਿਲੋ ਦੇ ਵਧਣਾ ਵਧਣਾ ਮੈਲੇ 13 ਦੇ ਦੇਗੀ ਦੇਗੀ ਨਾ ਅੱਛਾ ਜੀ ਹਾਂਜੀ ਠੀਕ ਆ ਐਂਡ ਤੇ ਹੁਣ ਇੱਕ ਕਾਫੀ ਖੂਬਸੂਰਤ ਜੋੜੀ ਆ ਮੂੰਹ ਦੀ 6 ਦਾਂ ਦਿਆ ਅੱਛਾ ਜੀ ਸੂਆ ਦੂਜਾ ਜੇ ਹਫਤਾ ਲੈ ਜੇ 10 ਦਿਨ ਲੈ ਜੇ ਦੇਣੇ ਦੇ ਪੂਰੇ ਜੋ ਮੱਝ ਦੇ ਹੋ ਗਏ ਅੱਛਾ ਦਿਨ ਪੂਰੇ ਆ ਕੱਲ ਦੇ ਪੂਰੇ ਹੋ ਗਏ ਦਿਨ ਠੀਕ ਹੈ ਉੱਤੇ ਦਿਨ ਖੜਨ ਦੀ ਲੈ ਜੇ 5 ਦਿਨ ਇਹ ਲੈ ਜੇ 10 ਦਿਨ ਇਹ ਲੈ ਜੇ 6 ਦਿਨ ਠੀਕ ਹੈ ਠੀਕ ਹੈ
बाकी हवाना सोना पर हो गया ना जी। हवाना सोना वा दूध भी मालकां दी गारंटी दे हिसाब नाल वा जी। अच्छा जी, वो कहंदे दूध 17 किलो करदी आ। अच्छा 17 लीटर। उहनां ने अपने हरियाणे जीन चो लियांदी सी पहला सूआ, छोटी पिछले सूए लियांदी सी। हां जी हां जी। ए हुण 6 दंद आ मुंह दी, चेक कर लिया आ गए इत्थे। ठीक है हां जी। बाकी चेहरा बड़ा खूबसूरत। कहंदे भी अहीं 14-15 किलो चोया वा, इस सूए 17 किलो दऊगी। अच्छा जी। ते आपां वी 14-15 किलो 15 किलो झोटी करूगी करूगी दुध। अच्छा जी। 15 किलो तो घट नहीं करदी जिड्डी मैं वा। बाकी बॉडी वेट ਇਹਦਾ ਵੀ ਚੰਗਾ ਜਿਹਾ, ਪੁੜੀਆਂ ਵੱਲ ਵੇਖੀਏ ਤੇ ਅਜੇ ਤੇ ਕੋਈ ਫਿਰ ਸੂਣ ਵਾਲੀ ਦਾ ਕੋਈ ਧਿਆਨ ਨਹੀਂ, ਪਤਾ ਹੀ ਨਹੀਂ ਜੀ, ਭਾਵੇਂ ਦੱਸਦੇ ਨਹੀਂ ਲੈ ਜੇ ਮੱਝ। ਬਾਕੀ ਚਿਹਰਾ ਬੜਾ ਖੂਬਸੂਰਤ ਹੈ ਇਹਦਾ, ਸਿੰਘ ਬੜਾ ਨਿਕਾ ਨਿਕਾ ਸੋਹਣਾ, ਵੇਲ ਵੀ ਕਾਫੀ ਲੰਮੀ ਆ, ਮੋੜ ਕੱਟਣ ਲਈ ਵੀ ਕਾਫੀ ਜਗ੍ਹਾ ਚਾਹੀਦੀ। ਹਵਾਨਾ ਥੱਲੇ ਦੇਖ ਸਕਦੇ ਆ, ਹਵਾਨਾ ਜੀ ਐਚ ਐਸ ਦਾਉਣਾ ਨੂੰ ਤਿਆਰ ਕਰਨਾ। ਠੀਕ ਹੈ ਵੀਰ ਜੀ, ਲੈ ਜਿਓ ਜੀ। ਕੱਦ ਵੀ ਕਾਫੀ ਚੰਗਾ, ਖਾਣ ਵੇਖੋ ਕਿੱਡਾ ਸੋਹਣਾ ਹੈਗਾ। ਇਹਦਾ ਹੁਣ ਵੇਖੋ ਵੀਰ ਜੀ ਹੁਣ ਕੀ ਰੇਟ ਕਰਦੇ। ਬਾਕੀ ਜਿਹੋ ਜਿਹਾ ਪਸ਼ੂ ਆ, ਪਸ਼ੂ ਦੇ ਹਿਸਾਬ ਨਾਲ ਜਿਹੜਾ ਮੁੱਲ ਹੋਣਾ ਵਾ। ਜਿਹੜਾ ਕੋਈ ਵੀਰ ਜੇ ਕਵੇ ਕਿ ਮੈਨੂੰ ਕੱਦ ਵੀ ਚੰਗਾ ਮਿਲੇ, ਖੂਬਸੂਰਤੀ ਵੀ ਮਿਲੇ ਤੇ ਦੁੱਧ ਵੀ ਮਿਲੇ ਤੇ ਫਿਰ ਰੇਟ ਵੀ ਜਿਹੜਾ ਫਿਰ ਪਸ਼ੂ ਦਾ ਉਸ ਹਿਸਾਬ ਨਾਲ ਹੀ ਹੋਣਾ ਵਾ। ਹੁਣ ਇਹਦੇ 'ਚ ਸਾਰੀਆਂ ਚੀਜ਼ਾਂ ਪੂਰੀਆਂ ਆਪਾਂ ਦੇਖ ਸਕਦੇ। ਸਿੰਘ ਵੀ ਜਿਹੜਾ ਬਿਲਕੁਲ ਕੁੰਡਾ ਨਿੱਕਾ ਸਿੰਘ ਆ ਤੇ ਚਿਹਰਾ ਵੀ ਆਪਾਂ ਦੇਖ ਸਕਦੇ ਖੂਬਸੂਰਤ ਆ। ਬਾਕੀ ਬੋਡੀ ਵੇਟ ਵੀ ਚੰਗਾ ਹੈ, ਕੱਦ ਵੀ ਚੰਗਾ ਹੈ ਤੇ ਦੁੱਧ ਵੀ ਚੰਗਾ ਜਿਹੜਾ ਵੀਰ ਜੀ ਹੁਣ ਇਹਦੇ ਕੋਲ ਦੱਸਦੇ ਆ। ਖਾਣੇ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੋਂ ਦਿਖਾ ਦਈਏ। ਮਿਲਕਵੇਨ ਵੀ ਚੰਗੀ ਲੱਗੀ ਆ। ਰੇਟ ਹੁਣ ਇਹਦਾ ਪੁੱਛਦੇ ਆ ਕਿ ਰੇਟ ਕਿੰਨਾ ਕੁ ਚੰਗਾ ਕਰਦੇ ਇਹਦਾ। ਆਪਾਂ ਤੇ ਇੱਥੋਂ ਲਈ, ਆਪਾਂ ਨਹੀਂ ਕਹਿੰਦੇ ਵੀ ਆਪਾਂ ਹਰਿਆਣੇ ਲਿਆਂਦੀ ਆ। ਹਾਂਜੀ ਹਾਂਜੀ, ਆਪਾਂ ਲਈ ਇੱਥੋਂ ਲੋਕਲ। ਹਾਂਜੀ ਠੀਕ ਆ। ਆਪਾਂ ਜੇ ਉਹ ਹਰਿਆਣੇ ਦੇ ਹਿਸਾਬ ਨਾਲ ਮੁੱਲ ਕਰੀਏ ਨਾ ਜੀ। ਹਾਂਜੀ, ਇਹਦਾ ਮੁੱਲ ਹੈ 140। ਠੀਕ ਆ। ਆਪਾਂ ਪੂਰੇ 92,000 ਦੀ ਦੇਵਾਂਗੇ। ਅੱਛਾ 92,000 ਦੀ, 92,000 ਦੀ ਦੇਣੀ ਸਿਰਫ। ਅੱਛਾ, ਤੇ ਉੱਥੇ 2,000 ਹੀ ਛੋੜ ਕਰਨੀ, 90 ਦੀ, 90 ਦੀ ਦੇਵਾਂਗੇ। ਉੱਚੋਂ ਵੀ ਕਰਦੇ ਥੋੜੀ ਪਾਤੀ, ਮੌਕੇ ਤੇ ਕਰਦਾਂਗੇ, ਖੁਸ਼ੀ ਨਾਲ ਜ਼ਰੂਰ ਕਰਾਂਗੇ, ਭਾਵੇਂ ਯਾਰ ਕਰਦੀ ਹੈ ਛੋੜ ਫੇਰ ਕਰਦਾਂਗੇ। ਖੁਸ਼ੀ ਨਾਲ ਕਰਦੇ ਹੋ ਨਾ, ਅਗਲਾ ਵੀ ਨਾ ਨਾਰਾਜ਼ ਹੋਵੇ ਤੇ ਤੁਸੀਂ ਨਾਰਾਜ਼ ਨਹੀਂ ਕਿਸੇ ਨੂੰ ਕਰਦੇ। ਅੱਛਾ, ਬਾਕੀ ਜਿੰਨੇ ਕਿਸੇ ਨੇ ਵੀਡੀਓ ਦੇ ਵਿੱਚ ਵੇਖ ਲਿਆ, ਹਾਂਜੀ, ਥਣਾ ਦੀ ਨਾੜ ਗਿਲਟੀ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਠੀਕ ਆ। ਬਾਕੀ ਮੱਝ ਦੇਖਦੀ ਪਈ ਆ, ਰਾਜੀ ਆ, ਲਿੱਸੀ ਆ, ਹਾਂਜੀ ਹਾਂਜੀ, ਕਾਲੀ ਆ, ਬੋਲੀ ਆ, ਨੀਲੀ, ਜੋ ਸਾਹਮਣੇ ਦੀਦਾ ਪਿਆ ਵਾ, ਸਿੰਘ ਛੋਟੇ ਵੱਡੇ ਸਭ ਕੁਝ ਦਿਸਦੇ ਆ। ਹਾਂਜੀ ਹਾਂਜੀ, ਬਸ ਥਾਣ ਹੀ ਨੀ ਦਿੰਦੇ। ਹਾਂਜੀ, ਥਣ ਸਹਿਜ ਦਿਖਦਾ ਵਾ। ਹਾਂਜੀ, ਉਹਦੇ ਵਿੱਚ ਜੋ ਸਾਨੂੰ ਪਤਾ ਵਾ। ਹਾਂਜੀ ਹਾਂਜੀ, ਉਹਦੀ ਨਾੜ ਗਿਲਟੀ ਦੇ ਅਸੀਂ ਬਾਕੀ ਕੋਈ ਵੀ ਨਾਲੇ ਆਪਣੀ ਤਸੱਲੀ ਕਰਕੇ ਖੜੇ ਹਨਾ, ਤੁਸੀਂ ਵੀ ਪਿੱਛੋਂ ਲਿਆਂਦੀਆਂ ਹੁੰਦੀਆਂ ਵਾ। ਬਿਲਕੁਲ ਬਿਲਕੁਲ, ਤੁਸੀਂ ਆਪਣੇ ਵੇਖ ਲਓ ਵੀ ਆਪਾਂ 3 ਦਿਨ ਹੋਏ ਵੀਡੀਓ ਪਾਈ। ਹਾਂਜੀ ਹਾਂਜੀ, ਉਦਣ ਵੀ ਪਾਏ, ਇੰਨੇ ਡੰਗਰ ਪਾਏ, 4 ਮੱਝਾਂ ਪਾਈਆਂ ਤੇ ਇੱਕ ਗਾਂ ਪਾਈ। ਹਾਂਜੀ ਹਾਂਜੀ, ਅੱਜ ਵੀ 4 ਮੱਝਾਂ ਇੱਕ ਗਾਂ ਆ। ਹਾਂਜੀ, ਤੇ 3-4 ਡੰਗਰ ਉਵੇਂ ਵੇਗੇ ਵੀਡੀਓ। ਹਾਂ, ਉਹ ਤੁਸੀਂ ਉਦਣ ਵੀ ਫੋਨ ਕੀਤਾ ਸੀ ਤੇ ਉਹ ਵੇਗੀਆਂ ਸੀ। ਵੇਗੀਆਂ, ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਮੁਕਾਊ ਕੀਤੇ ਆ, ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਖੜੋ ਤੇ ਆਪਣੇ ਜਿਹੜਾ ਵਾ ਚੰਗੀ ਤਰ੍ਹਾਂ ਤਸੱਲੀ ਕਰੇ। ਕੋਈ ਵੀ ਵੀਰ 2 ਟਾਈਮ ਚਵਾਈ ਕਰੇ, 3 ਟਾਈਮ ਚਵਾਈ ਕਰੇ, ਫਿਰ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।